ओल्ड मैन एक ओल्ड जानवर बूढ़ा जानवर नहीं है, यंग जानवर है। एक गल दा वादा के चार चार गावां रखण दी लोड़ नहीं है। इत्थे विजिट कर सन, चुआई कर काम चुआई कर सन, वेख सन तक सन फिर लै वैसे। अच्छा लेना दा ना दो गावां दा सौदा चलदा पिया, जेड़ी ना रस्सियां लगी है, ए रस्सियां पाईयां वेखो ना। बिस्मिल्लाहिर्रहमानिर्रहीम, अस्सलाम वालेकुम दोस्तों, मैं हूं मोहम्मद रमजान और आप देख रहे हैं बिस्मिल्लाह बेस्ट यूट्यूब चैनल। दोस्तों इस चैनल पे आप भाइयों का वेलकम है आज की वीडियो पे। और आज की वीडियो की डेट 17 अप्रैल 2024 बुध का दिन है। मौजूद है अवान कैटल एंड डेयरी फार्म पे माशाल्लाह जी इशफाक भाई के पास। कोशिश करूंगा रेगुलर आपको भाई शौक करवाएंगे इस तरह के जानवरों का, जो कि आज वीडियो में आपको माशाल्लाह जी शौक करवाया जा रहा है। बड़े खूबसूरत भाई इशफाक हमारे साथ मौजूद है फिलहाल, गायें चला के थोड़ा सा आपको शौक करवा रहे हैं। मजीद मैं भी एक एक गाय इंशाल्लाह चेक करवाऊंगा, बड़ी मज़े वाली वीडियो है और एक एक जानवर तसल्ली से देखना है। बाकी डिटेलें भी भाई इशफाक काफ़ी अर्से के बाद जना मेरे चैनल पर वीडियो है। और ईद भी गुजर गई है, सारे फार्मर कह रहे हैं भाई रमज़ान ये पैकेज है वो पैकेज है, आज इशफाक भाई क्या देते हैं मुकम्मल डिटेल है। अस्सलाम वालेकुम। वालेकुम सलाम। इशफाक साहब की हाल चाल है? जी जी अल्लाह ताला तो बड़ा करम है जी, पे ठीक है जी, अल्लाह ताला तो बड़ा आसान है तमाम भाइयों की तरफ। अस्सलाम वालेकुम। वालेकुम अस्सलाम। इंशाल्लाह ताला हिफरा इंपोर्टेड बच्चियां मिल सन और तीन टाइम वाली चुवाई वाली गावां इंपोर्टेड ब्रीड प्योर ब्लड ते कोई क्रॉस ब्रीड आली नहीं है, साडे कोल इंपोर्टेड ब्रीड दा काम है जिहड़ी 60 लीटर 65 लीटर गां करदी ना, इंशाल्लाह ताला पूरा मजा वेखन। ए मिल्किंग प्लस प्रेग्नेंट टाइम चवाई जी, ए जड़ियां ने ना जिस टाइम इन फ्रेश कमिंग होनियां ना फ्रेश ताजियां सुनियां ना, हां जी फिर इन 65 लीटर 60 लीटर 50 लीटर 40 लीटर आराम नाल गावां देना। फिलहाल गावां चेक करानियां ना जड़ियां गब्बण भी है ना, हां ते नाल 18 लीटर 20 लीटर प्लस दूध देना कोल 25 लीटर तो लेके 20 लीटर 18 लीटर कितने अरसे दिया 2 महीने 4 महीने साढ़े 3 तो लेके 7.5 माह तक प्रेग्नेंट। माशाल्लाह जी दोस्तों जी आज वीडियो तुहाडे काम दी यकीन करवाई, जेड़ी डॉक्टर पास गांव कोई भाई जेड़े वेदे ना वीडियो जैसे जो ना उन बड़ा तुसा माशाल्लाह पसंद कर दियो डॉक्टर पास, क्योंकि भाई जी गावां मिलनियां ने तकरीबन 12-13 लाख दी 10 लाख दी नॉर्मल गाय मिलनी है। ठीक हो गया, हुण आई तुहानू बिल्कुल इंतहाई रेट कम मिलना है। मतलब दोस्तों जी दुगना नहीं तिगना रोट रेट इंशाल्लाह हो जाना, जेले तैयार होनी पूरी कमेटियां जनाब अवान डेयरी फार्म ते जानवर मजे ले ते असी गावां च शुरू हो गया। तो मैं भाई जान रहा नहीं आख्या भाई साहब इशफाक साहब ईद कैसी गुजरी, रमजान का महीना भाई का कैसा गुजरिया? बस इशारा यारां दोस्तां दी दुआवां नाल बड़ा अल्लाह ताला दा सान है, बड़ी अच्छी गुजरी और तमाम भाइयों साडी तरफो भी ना मुबारक होवे सबका, ईद जुस्सा ईद मुबारक होवे। आज चैनल ते पहली वीडियो ईद देनी है या आज लेनी है? मैं आज सारे फार्मर ने बस कमेंट्स भेज दे च असी ईद दे दसां तो। ठीक हो जी इंशाल्लाह। दोस्तों जी ईद देण दा मकसद है रेट मुनासिब इंशाल्लाह, गावां चंगीआं इंपोर्टेड माशाल्लाह जी ब्रीड दे जिहड़े भाई शौकीन हन, मजे वाली वीडियो लुत्फ नाल वेखनी सुकून नाल वेखनी स्किप नहीं करनी ते पंजाबी च बजानी नहीं वीडियो इंशाल्लाह। अच्छे अच्छे जानवर चेक कराने, एक एक जानवर ते फोकस करना है। बारिश वाक दा फेर जनाब इन्हां दी बच्चियां भी मिल सन छोटियां इंपोर्टेड ब्रीड जड़ियां बाहर तो नहीं ना ओ अवान डेयरी फार्म तो इंशाल्लाह मिल शौक करवा दी फार्म दोस्तों जी शौक ही करावांगे बड़े मुनासिब जे रेट थल्ले माशाल्लाह ते कमेंट करना है अप्रिशिएट करना है। बाकी वीडियो कीमत लगी सारियां डिटेलां देनियां कितू कितू देख रहे हो, बाकी जानवर चेक करा देना इंशाल्लाह जनाब दोस्तों जी मजीद इस तरह की वीडियोस देखने के लिए बिस्मिल्लाह बेस्ट चैनल को सब्सक्राइब कीजिए और बेल आइकन को प्रेस कीजिए ताकि हमारी हर नई आने वाली वीडियो का नोटिफिकेशन आपको बआसानी मिल सके। बिस्मिल्लाहिर्रहमानिर्रहीम दोस्तों जी पहली लाट बच्चियों की चेक करानी है अवान कैटल एंड डेयरी फार्म ते इशफाक भाई दे कोल मौजूद है। भाई इशफाक के पहले गल की इंपोर्टेड का कम है, कोई साढ़े को क्रॉस ब्रीड नहीं, एक दो एंड के विच गावां एक आध गां कुछ होनी है जो चेक करानी भाइयों ने। तो माशाल्लाह बच्चियां चेक करो बड़े वेट दी बच्चियां और बड़ी खूबसूरत जी जनाब इतने वीडियो का जनाब आगाज पाई दिखाने जनाब कर रहे हैं। ऐ चेक करो माशाल्लाह जी बहुत प्यारे और खूबसूरत जानवर और कद बहुत तुहाडे सामने खीरियां होनी सारी बच सारी खीरियां ने दुंदी होई तो वापस दोस्तों जी त्रै पीस पाई त्रै दाने चेक करवाए जा रहे हैं पहली माशाल्लाह जी लाट के नाल ही होर ही दो खलोतियां वह भी चेक करावे। बाकी माशाल्लाह जी बड़े वेट दियां गावां बना लिया जिहड़ियां कि आके तुहानूं गावां हुण चेक करानियां ने भाइयों नूं माशाल्लाह जी 30-35-40-45 लीटर वालियां गावां बिल्कुल मेन रोड उत्ते दसो ना बिल्कुल मेन रोड दसो जी आल शबाह दा टाइम ही आ रहा पर सालम वाली साइड तो इधर ही तो आना जिहड़े भाई इंटरचेंज वगैरह तो उतरदे हो ना इस साइड तो इसी जी लोकेशन है बिल्कुल थोड़ा शोर होना तो भाई एडजस्ट करना मैं बिल्कुल उच्चा भी बोलता पाया तो मैक के नज़दीक मूँह की तो थोड़ी बच्चियां ही क्लीयर नज़र आवेन और माशाल्लाह
वीडियो भी कौन सही जना रिजल्ट सही मिले जी जी ए बच्ची तो ए बच्ची जी सिमेंटेड होई होई सिमन लग गया वेरी गुड बकाया लगने वाला यकीन हैन खीरियां दुंदी होई तो वापस दुंदी होई तो वापस कचियां खीरियां दोस्तों जी कचियां खीरियां ने तो सिमन लग गया तकरीबन 10-15 दिन का कितने दिन का ₹2,95,000 लेकिन बशवाक है जरूर गाइड करना भाईन के तैयार हो के भाईन के को दे भाई जानो 3 मंथ दी प्रेगनेंसी नाल 3.5-4 lakh दी वापस लेस वेरी गुड दोस्तों जी 3.5 महीने दी फुल जले मतलब 3.5-3.5 महीने दी प्रेग्नेंट ਤੁਹਾਡੇ ਕੋਲ ਕੰਪਲੀਟ ਹੋ ਗਈ ਦਿਹਾੜੇ ਪੂਰੇ ਕਰ ਗਈ ਤੇ ਭਾਈ ਜਨਾਬ ਇਹ ਨਾਲ ਦੱਸ ਦਿੱਤਾ ਇਤਨੇ ਦੀ ਵਾਪਸ ਵੀ ਲੈ ਲਸੀਏ ਤੇ ਨਾਲ ਹੀ 2 ਬੱਚੀਆਂ ਹੋਰ ਖਲੋਤੀਆਂ ਨੂੰ ਵੀ ਚੈੱਕ ਕਰਾਂ ਦੋਸਤੋ 3 ਬੱਚੀਆਂ ਤੋਂ ਮੈਂ ਪਹਿਲੇ ਚੈੱਕ ਕਰਵਾਈਆਂ ਤੇ ਹੁਣ ਜਨਾਬ ਨਾਲ ਇੱਕ ਹੋਰ ਹੀ ਬੱਚੀ ਆ ਗਈ ਮਾਸ਼ਾਅੱਲਾ ਜੀ ਬਿਲਕੁਲ ਵਾਈਟ ਬੜੀ ਖੂਬਸੂਰਤ ਜਿਹੀ ਬੱਚੀ ਸਕਰੀਨ ਤੇ ਜਨਾਬ ਮੌਜੂਦ ਹੈ ਭਾਈਆਂ ਵਾਸਤੇ ਤੇ ਇੱਕ ਵਾਈਟ ਬੱਚੀ ਹੋਰ ਵੀ ਹੈ ਉਹ ਵੀ ਭਾਈ ਚੈੱਕ ਕਰਵਾ ਰਿਹਾ ਤੇ ਇਹ 3 ਦਾ ਸ਼ੌਕ ਤੋਂ ਜਨਾਬ ਨਾਲ ਕਰਵਾਇਆ ਥੱਲੇ ਘਾਹ ਮਾਸ਼ਾਅੱਲਾ ਜੀ ਖਾ ਰਹੀਆਂ ਨੇ ਔਰ ਬੜੇ ਪਿਆਰੇ ਜਿਹੇ ਜਾਨਵਰ ਆ ਜਨਾਬ ਮਾਂ ਡੈਰੀ ਫਾਰਮ ਤੇ ਤੇ ਇੱਕ ਨਾਲ ਬਰੀਡਰ ਵੀ ਹੈ ਜਨਾਬ ਉਹ ਵੀ ਆ ਰਿਹਾ ਉਹ ਵੀ ਭਾਈਆਂ ਜਿਹੜਾ ਨਾ ਚੈੱਕ ਹੈ ਦੋਸਤੋ ਜੀ ਬਰੀਡਰ ਮਾਸ਼ਾਅੱਲਾ ਬਰੀਡਰ ਵੱਡਾ ਫੁੱਲ ਤਿਆਰ ਬਰੀਡਰ ਮਾਸ਼ਾਅੱਲਾ ਜੀ ਉਹ ਵੀ ਭਾਈ ਕੋਲ ਮੌਜੂਦ ਹੈ ਫਾਰਮ ਤੇ ਥੋੜਾ ਸ਼ੌਕ ਵੀ ਕਰਾ ਦਿਸਾਂ ਇਹ ਜੋੜਾ ਲੈਦਾ ਦੋਸਤੋ ਜੀ ਇਹ 3 ਬੱਚੀਆਂ ਜਿਹੜੀਆਂ ਨਾਂ ਦੇ ਨਾਲ ਕੰਪੇਅਰ ਨਹੀਂ ਕਰਨਾ ਇਹਨਾਂ ਦਾ ਰੇਟ ਵੀ ਲੈਦਾ ਹੋਣਾ ਹੈ ਬਾਕੀ ਇਹਨਾਂ ਨੂੰ ਸਿਮਨ ਵੀ ਨਹੀਂ ਲੱਗਿਆ ਨਹੀਂ ਇਹ ਬਰੀਡਰ ਇੱਕ ਹੈ ਤੇ ਇੱਕ ਬੱਚੀ ਤੇ ਇੱਕ ਬਰੀਡਰ ਮਾਸ਼ਾਅੱਲਾ ਸੇਮ ਟੂ ਸੇਮ ਰਮਜ਼ਾਨ ਭਾਈ ਤੁਹਾਡੇ ਪੈਕੇਜ ਬਿਲਕੁਲ ਅੱਛਾ ਜੋੜੀ 3 lakh rupees ਦੀ ਲੱਭਦੀ ਇੱਕ ਲੈਸੀ ਕੋ 65000 1 lakh 65 ਦਾ 1 lakh 65 ਜੀ ਜੋੜੀ ਲੈਸੀ 1.5 lakh 1 ਲੱਖ ਤੇ ਦੋਸਤੋ ਜੀ 65000 ਜਨਾਬ ਅੱਜ ਸਮਝੋ ਵੀਡੀਓ ਦਾ ਰੇਟ 65 ਹੀ ਹੋ ਗਿਆ ਹੈ ਸਟਾਰਟਿੰਗ ਤੇ ਇਹ ਦੋ ਜਨਾਬ 1 lakh 65000 ਅਗਰ ਕੋ ਜੋੜਾ ਲੈ ਲੈਂਦਾ ਹੈ ਤੇ ਬੱਚੀ ਇਹਦੀ ਖੀਰੀ ਜੋੜੇ ਨਾਲ ਜਨਾਬ ਤੁਹਾਨੂੰ ਪੈਕੇਜ ਇੱਕ 3 lakh rupees ਪੂਰਾ ਮੈਂ ਨਾ ਗਾਵਾਂ ਚ ਬੋਲਣਾ ਕਿਉਂਕਿ ਰੇਟ ਜੀ ਫਾਈਨਲ ਜੇ ਲਾਣੇ ਨੇ ਬਸ਼ਵਾਕ ਹੋ ਤੇ ਇਸ ਪਹਿਲੀ ਲਾਟ ਦੇ ਵਿੱਚ ਕੋਈ ਹੈ ਕੋ ਮੁਹੱਬਤ ਉਹ ਜਿਹੜੀ 2 ਬੱਚੀਆਂ ਦੋ ਨਾਲ ਹੀ ਕੋ ਕਰ ਦੇ ਉਹਨਾਂ ਦਾ ਫਾਈਨਲ ਹੈ ਫਾਈਨਲ 1.5 ਹੈ ਜੀ ਇਹਨਾਂ ਦਾ ਵੀ ਫਾਈਨਲ ਹੈ ਉਹਨਾਂ ਦਾ ਵੀ ਫਾਈਨਲ ਠੀਕ ਹੋ ਗਿਆ ਦੋਸਤੋ 1,65,000 rupees ਜਿਸ ਭਾਈ ਸਮਝ ਆਂਦੀ ਬਰੀਡ ਦੀ ਪਰਖ ਪਛਾਣੇ ਉਹ ਰابطਾ ਕਰੇ ਨੰਬਰ 2 ਤੇ ਖਾਗਣਾ ਗਾਵਾਂ ਭਾਈਨ ਚੈੱਕ ਬਿਸਮਿਲ੍ਲਾ ਰਹਿਮਾਨ ਰਹੀਮ ਦੋਸਤੋ ਜੀ ਨੰਬਰ ਜਨਾਬ 2 ਦੀ ਲਾਟ ਪੂਰੀ ਚੈੱਕ ਕਰਾਣੀ ਹੈ ਨੰਬਰ 1 ਤੇ ਤੁਹਾਨੂੰ ਬੱਚੀਆਂ ਚੈੱਕ ਕਰਵਾਈਆਂ ਗਈਆਂ ਮਾਸ਼ਾਅੱਲਾ ਜੀ ਆਵਾਨ ਕੈਟਲ ਐਂਡ ਡੈਰੀ ਫਾਰਮ ਤੇ ਹੁਣ ਜਨਾਬ ਨੰਬਰ 2 ਤੇ ਮਾਸ਼ਾਅੱਲਾ ਜੀ ਲਾਟ ਤੁਹਾਨੂੰ ਚੈੱਕ ਕਰਾਵਾਂ ਖਾਗੜ ਬਾਖੜੀ ਤਰੋਕੜ ਗਾਵਾਂ ਦੀ ਲੇਕਿਨ ਕੋਈ ਆਮ ਗਾਵਾਂ ਨਹੀਂ ਹੈ ਇਨਸ਼ਾਅੱਲਾ ਕੋਈ ਭਾਈ ਲੈ ਕੇ ਵੈਸੀ ਰਕਸੀ ਆਪਣੇ ਕੋਲ ਮਾਸ਼ਾਅੱਲਾ ਤੇ ਇਹ ਹੈ ਇੱਕ ਗੱਲ ਦਾ ਵਾਦਾ ਕਿ 4-4 ਗਾਵਾਂ ਰੱਖਣ ਦੀ ਲੋੜ ਨਹੀਂ ਹੈ ਉੰਜ ਦੇ ਮਾਸ਼ਾਅੱਲਾ ਜੀ ਹੀਰੇ ਚੈੱਕ ਕਰਵਾ ਜਾ ਰਹੇ ਨੇ ਬੜੇ ਖੂਬਸੂਰਤ ਔਰ ਪਿਆਰੇ ਮਾਸ਼ਾਅੱਲਾ ਔਰ ਬਿਲਕੁਲ ਪਿਓਰ HF ਚੀਜ਼ਾਂ ਇਹ ਨਹੀਂ ਕੋਈ ਕ੍ਰਾਸ ਬ੍ਰੀਡ ਜਾਂ ਮਤਲਬ ਕੋਈ ਥਗੜ ਮਗੜ ਮਾਲ ਮਾਸ਼ਾਅੱਲਾ ਬਿਲਕੁਲ ਪਿਓਰਟੀ ਤੁਹਾਨੂੰ ਮਿਲਣੀ ਹੈ ਔਰ ਓਰਿਜਨੈਲਿਟੀ HF ਬ੍ਰੀਡ ਦੇ ਵਿੱਚ ਬੜੇ ਖੂਬਸੂਰਤ ਪਿਆਰੇ ਪਿਆਰੇ ਜਾਨਵਰ ਇਹ ਜਨਾਬ ਵੈੜ ਪੂਰੀ ਜਨਾਬ ਚੈੱਕ ਕਰਵਾਉਂਦੇ ਪਿਆ ਬਿਲਕੁਲ ਯੰਗ ਵੈੜੀ 3 ਮਹੀਨਿਆਂ ਕੋਲ ਲੈ ਕੇ ਤਕਰੀਬਨ ਦੋਸਤੋ ਜੀ 7 ਮਹੀਨੇ ਤੱਕ ਕਨਫਰਮ ਜਨਾਬ ਮਾਸ਼ਾਅੱਲਾ ਜੀ ਮੌਜੂਦ ਹਨ ਡਾਕਟਰ ਪਾਸ ਔਰ ਇਹ ਚੈੱਕ ਕਰੋ ਮਾਸ਼ਾਅੱਲਾ ਬਿਲਕੁਲ ਯੰਗ ਬੱਚੀਆਂ ਬਾਈ ਸ਼ਵਾਕ ਉਹ ਕੋਈ ਬੱਚੀ ਦੁੰਦੀ ਵੀ ਹੈ ਚੌਗੀ ਕਿਵੇਂ ਦੀਆਂ ਨੇ ਬਾਈ ਜੀ ਇਹ 2 ਦੰਦ 6 ਦੰਦ ਤੱਕ ਪੂਰੇ ਜਨਵਰ ਕੋਈ ਨਹੀਂ ਬਦੰਦਾਂ ਵਿੱਚ ਪੂਰਾ ਹੋਵੇ ਠੀਕ ਹੋ ਗਿਆ ਕੋਈ ਵੇਖੋ ਨਾ ਠੀਕ ਹੈ 올ਡ ਮੈਨ ਇੱਕ 올ਡ ਜਨਵਰ ਬੂੜਾ ਜਨਵਰ ਨਹੀਂ ਹੈ ਯੰਗ ਜਨਵਰ ਯੰਗ ਨਜ਼ਰ ਆ ਰਿਹਾ ਮਾਸ਼ਾਅੱਲਾ ਇਹ ਵੇਖੋ ਨਾ ਇਹ ਕ੍ਰਾਸ ਹੈ ਕ੍ਰਾਸ ਹੈ ਆ ਬਿਲਕੁਲ ਕ੍ਰਾਸ ਬ੍ਰੀਡ ਇੰਜ ਹੀ ਗੱਲ ਹੈ ਕ੍ਰਾਸ ਦੇ ਵਿੱਚ ਹੈ ਤੇ ਬਾਕੀ ਦੋਸਤਾਨ ਭਾਈ ਠੀਕ ਕਰਾਂ ਗਲਤ ਗੱਲ ਨਹੀਂ ਕਰਨੀ ਚੈਨਲ ਤੇ ਨਹੀਂ ਝੂਠ ਨਹੀਂ ਗਲਤ ਦਾ ਵੇਖੋ ਨਾ ਗਲਤ ਕੰਮ ਦਾ ਗਲਤ ਨਤੀਜਾ ਗਲਤ ਨਤੀਜਾ ਇਨਸ਼ਾਅੱਲਾ ਤਾਲਾ ਵੀਡੀਓ ਲਾਉਣੀ ਹੱਕ ਹਲਾਲ ਦੀ ਮਜ਼ਦੂਰੀ ਲੈਣੀ ਇਨਸ਼ਾਅੱਲਾ ਮਾਲ ਸ਼ੋ ਕਰਾਉਣਾ ਬ੍ਰਾਂਡ ਕਰਾਉਣਾ ਵੈਰੀ ਗੁੱਡ ਦੋਸਤੋ ਜੀ ਚੈੱਕ ਕਰਵਾ ਰਹੇ ਆ ਮਾਸ਼ਾਅੱਲਾ ਜੀ ਗਾਵਾਂ ਤੁਹਾਨੂੰ ਟੋਟਲ ਤਕਰੀਬਨ ਕਿੰਨੀ ਲਾਟ ਹੈ ਚੈਨ ਜੀ ਹੈਂ ਤਕਰੀਬਨ 1500 ਬਸ਼ਵਾ ਕੇ ਕਿਵੇਂ ਕਿਸੇ ਨੇ ਪਤਾ ਲੱਗਿਆ ਜੀ ਮੈਨਾਂ ਆਗਾ ਪਸੰਦ ਆਇਤਾ ਲੈਣੀ ਹੈ ਭਾਈ ਜੀ ਪਤਾ ਕੀ ਗੱਲ ਹੈ ਸਾਡੇ ਤੋਂ ਵੇਖੋ ਨਾ ਹਰ ਬੰਦੇ ਦੀ ਆਪਣੀ ਇੱਕ
ਕੁਆਲਿਟੀ ਹੁੰਦੀ ਕੋਈ ਨਾਲ ਫੁੱਲ ਬਣ ਕੇ ਲੈਂਦਾ ਸਾਡਾ ਯਾਰ ਦੋਸਤ ਸਹੀ ਗੱਲ ਹੈ ਸਾਡਾ ਜਿਹੜਾ ਨਹੀਂ ਹੈ ਕੰਮ ਸਿੰਪਲ ਇਹ ਹੱਥ ਵੀ ਨਹੀਂ ਲਾਉਣ ਦੇਣੀਆਂ ਰੱਸੀ ਨਹੀਂ ਪਵਾਉਣ ਦੇਣੀਆਂ ਕਿ ਠੀਕ ਹੋ ਇਹ ਪਿਓਰ ਬਰੀਡ ਹੈ ਰੱਸੀ ਨਾਲ ਉਹ ਹੀ ਫਦਿੰਦੀ ਹੈ ਜਿਹੜੀ ਕ੍ਰੋਸ ਬਰੀਡ ਹੁੰਦੀ ਕ੍ਰੋਸ ਬਰੀਡ ਜਿਹੜੀ ਇੰਪੋਰਟਡ ਹੈ ਬਚਪਨ ਤੋਂ ਨਾ ਖੁੱਲੀ ਹਿੱਲੀ ਲੇਕਿਨ ਕੋਈ ਸਾਡਾ ਭਾਈ ਕੋਈ ਵੀਡੀਓ ਜਿਹੜੇ ਵੇਖ ਰਹੇ ਨੇ ਕੋਈ ਇੱਕ ਰੱਖਣਾ ਚਾਹੇ ਤਾਂ ਹਿਲਾ ਸਕਦਾ ਉਹ ਟੈਨਸ਼ਨ ਤੇ ਹਿਲਾ ਸਕਦਾ ਹੈ ਲੇਕਿਨ ਇੱਕ ਹੋਰ ਗੱਲ ਹੈ ਇਹ ਤਾਂ ਸਾਰੀ ਲਾਟ ਵਿਖਾ ਰਹੇ ਆ ਬੇਸ਼ੱਕ ਮੌਕੇ ਤੇ ਆਉਣਾ ਅਸੀਂ ਇਹ ਕੰਮ ਨਹੀਂ ਕਰਨਾ ਅਸੀਂ ਸਨੇ ਪਸੰਦੀ ਹੈ ਬ ਮੌਕੇ ਤੇ ਆਉਸਨ ਆਪਣਾ ਇੱਥੇ ਵਿਜ਼ਿਟ ਕਰਸਨ ਫਾਰਮ ਚੁਆਈ ਕਰਸਨ ਵੇਖਸਨ ਤੱਕਸਨ ਫਿਰ ਲੈ ਆਵੈਸ ਅੱਛਾ ਇਹ ਸਾਰੀਆਂ ਤਿੰਨ ਟਾਈਮ ਹੋ ਰਹੀ ਚੁਆਈ ਨਾ ਦੀ ਜਾਂ ਇਹਨਾਂ ਦੀ ਜਿਸ ਟਾਈਮ ਫਰੈਸ਼ ਕਮਿੰਗ ਹੁੰਦੀਆਂ ਨਾ ਤਾਜ਼ੀਆਂ ਡਿਲੀਵਰਡ ਹੁੰਦੀਆਂ ਉਹਲੇ ਤਿੰਨ ਟਾਈਮ ਹੁੰਦੀਆਂ ਉਸ ਟਾਈਮ ਤਿੰਨ ਹੁੰਦੀਆਂ ਨੇ ਹੁਣ ਇਹਨਾਂ ਦੀਆਂ ਦੋ ਟਾਈਮ ਚੁਆਈਆਂ ਲੀਆਂ ਨੇ ਬਕਾਇਆ ਵਿੱਚ ਕਲੋਜ਼ ਅਪ ਤੇ ਵੀ ਜਨਵਾਰੇ ਕਲੋਜ਼ ਅਪ ਤੇ ਵੀ ਹਨ ਜਿਹੜੀਆਂ ਮਤਲਬ ਡਰਾਈ ਹੋ ਰਹੀਆਂ ਡਰਾਈ ਹੋ ਗਈਆਂ ਵੈਰੀ ਗੁੱਡ ਡਰਾਈ ਦੋਸਤੋ ਜੀ ਹੋ ਵੀ ਗਈਆਂ ਤੇ ਜਿਹੜੀਆਂ ਡਰਾਈ ਇੱਕ ਇੱਕ ਬੰਦ ਪਰ ਮਾਸ਼ਾਅੱਲਾ ਇੱਕ ਇੱਕ ਚੈੱਕ ਕਰੋ ਬਾਈ ਸ਼ਾਹ ਜਿਹੜੀ ਡਰਾਈ ਹੋ ਗਈਆਂ ਉਹਨਾਂ ਦੇ ਵਿੱਚ ਉਹ 9 ਮਹੀਨੇ ਜਾਂ 8 ਮਹੀਨੇ ਵਾਲੀਆਂ ਉਹ 8 ਮਹੀਨੇ ਵਾਲੀਆਂ 8 ਮਹੀਨੇ ਵਾਲੀ ਦੋਸਤੋ ਜੀ ਡਰਾਈ ਕਰ ਰਹੀਆਂ ਵੀ ਇਹ ਬੜੀਆਂ ਮਾਸ਼ਾਅੱਲਾ ਜੀ ਮਿਹਨਤ ਰੱਖਦੀਆਂ ਆਹ ਇੱਕ ਇੱਕ ਜਾਣ ਦਿਓ ਦੋਸਤੋ ਜੀ ਇਹ ਇੱਕ ਇੱਕ ਦਾ ਸਕਰੀਨਸ਼ਾਟ ਵੀ ਭੇਜ ਸਕਦੇ ਹੋ ਮਾਸ਼ਾਅੱਲਾ ਤੇ ਪੂਰੀ ਲਾਟ ਹੁਣ ਤੁਹਾਨੂੰ ਚੈੱਕ ਕਰਾ ਦਿੰਦੇ ਆ ਇਹ ਜਿਹੜੀਆਂ ਵਧੀ ਹੋਈਆਂ ਨਾ ਜੀ ਇਹ ਹੁਣ ਸਾਡੇ ਨਾਲ ਇਹਨਾਂ ਦਾ ਨਾ ਦੂ ਗਾਵਾਂ ਦਾ ਸੌਦਾ ਚੱਲਦਾ ਪਿਆ ਜਿਹੜੀਆਂ ਨਾਲ ਰੱਸੀਆਂ ਲੱਗੀਆਂ ਇਹ ਰੱਸੀਆਂ ਪਾਈਆਂ ਨੇ ਵੇਖੋ ਨਾ ਠੀਕ ਹੈ ਮੈਂ ਉਹਨਾਂ ਨੇ ਆਖਿਆ ਜੀ ਇਲਾਕੇ ਤੁਸੀਂ ਵਿਜ਼ਿਟ ਕਰਕੇ ਆਓ ਠੀਕ ਹੈ ਤਾਂ ਮੈਂ ਜਨਵਾਰ ਇੰਜ ਦੇਣੇ ਨਹੀਂ ਇੱਕ ਵਾਰੀ ਵਿਜ਼ਿਟ ਕਰਕੇ ਉਸੋ ਫਿਰ ਜਨਵਾਰ ਆ ਕੇ ਤੁਹਾਨੂੰ ਦੱਸਾਂ ਜ਼ਿੰਦਾਬਾਦ ਅਵਾਨ ਅਵਾਨ ਦੇ ਤੁਸੀਂ ਗੱਲਾਂ ਬਾਈ ਜਿਹੜੀਆਂ ਸ਼ਫਾਕ ਕਰ ਰਿਹਾ ਨਾ ਮਾਸ਼ਾਅੱਲਾ ਜੀ ਬਾਈ ਆਖਿਆ ਜਿਹੜੇ ਕਸਟਮਰ ਆਏ ਨੇ ਉਹਨਾਂ ਨਾਲ ਆਖਿਆ ਮਾਰਕੀਟ ਚੈੱਕ ਕਰੋ ਤਸਲੀਆਂ ਕਰੋ ਤੇ ਫਿਰ ਆ ਕੇ ਜਨਾਬ ਮੇਰੇ ਕੋਲ ਤੋਂ ਸਬੇਸ਼ੱਕ ਪਰਚੇਜ਼ ਕਰੋ ਔਰ ਟੋਟਲ ਇਸ ਲਾਟ ਦੇ ਵਿੱਚ ਸ਼ਫਾਕ ਸਾਹਿਬ ਕਿੰਨੀਆਂ ਨੇ ਇਹ ਰੱਸੀ ਦੋਸਤੋ ਜੀ ਇਹਨਾਂ ਵੀ ਲੱਗੀ ਹੋਈ ਮਾਸ਼ਾਅੱਲਾ ਇਹ ਚੈੱਕ ਕਰ ਲਓ ਹਾਈਟ ਕਾਸ ਵੱਡੇ ਵੇਟ ਦੀਆਂ ਮਾਸ਼ਾਅੱਲਾ ਵੈੜੀਆਂ ਭਾਈ ਕਹਿ ਰਿਹਾ ਜੀ ਦੋ ਦੰਦ ਕੋ ਲੈ ਕੇ ਤਕਰੀਬਨ 6 ਦੰਦ ਤੱਕ ਮੌਜੂਦ ਹਨ ਕੋਈ ਜਾਨਵਰ ਬੁੱਢਾ ਤੁਹਾਨੂੰ ਨਜ਼ਰ ਕੋਈ ਨਹੀਂ ਆਣਾ ਜੰਗ ਬਿਲਕੁਲ ਬਲੱਡ ਸਾਰੇ ਟੋਟਲ ਹੀ ਔਰ ਇੱਕ ਇੱਕ ਤੇ ਫੋਕਸ ਕਰਨਾ ਹੈ ਭਾਈ ਕਹਿ ਰਿਹਾ ਮੌਕੇ ਤੇ ਆਓ ਆਣ ਕੇ ਚੁਆਈ ਕਰੋ ਦੋ ਟਾਈਮ ਦੀ ਤਸਲੀਆਂ ਕਰੋ ਤੇ ਜਾਨਵਰ ਆਪਣਾ ਸਿਲੈਕਟ ਕਰਕੇ ਲੈ ਕੇ ਜਾਓ ਕੋਈ ਵੈਸੇ ਅਗਰ ਪਸੰਦ ਆ ਰਿਹਾ ਤੁਸੀਂ ਬਿਆਨਾ ਟੋਕਨ ਕਰਵਾ ਸਕਦੇ ਹੋ ਔਰ ਗਰੰਟੀ ਨਾਲ ਮਾਸ਼ਾਅੱਲਾ ਜੀ ਬਿਲਕੁਲ ਯੰਗ ਜਾਨਵਰ ਨੇ ਭਾਈਆਂ ਨੂੰ ਵੇਖਣ ਨੂੰ ਵੀ ਲੱਗ ਰਹੇ ਹਨ ਥੋੜਾ ਫਾਸਟ ਬੋਲ ਰਿਹਾ ਕਿਉਂਕਿ ਜਾਨਵਰ ਮਾਸ਼ਾਅੱਲਾ ਜੀ ਜ਼ਿਆਦਾ ਨੇ ਤੇ ਜਲਦੀ ਨਾਲ ਜਨਾਬ ਭਾਈਆਂ ਨੂੰ ਸ਼ੋਅ ਕਰਵਾ ਰਹੇ ਹਾਂ ਤੇ ਇਨਸ਼ਾਅੱਲਾ ਮਜ਼ਾ ਆ ਰਿਹਾ ਸੀ ਵੀਡੀਓ ਦਾ ਹਲ ਤੱਕ ਲਾਈਕ ਕੋਈ ਨਹੀਂ ਕੀਤਾ ਤਾਂ ਲਾਈਕ ਵੀ ਕਰ ਦਿਓ ਸਬਸਕ੍ਰਾਈਬ ਕਰੋ ਵੀਡੀਓ ਸ਼ੇਅਰ ਕਰੋ ਤੇ ਇਹ ਚੈੱਕ ਕਰੋ ਜਨਾਬ ਬੜੇ ਖੂਬਸੂਰਤ ਮਾਸ਼ਾਅੱਲਾ ਜੀ ਹੀਰੇ ਟੈਗ ਲੈ ਇਹ ਦੋਸਤੋ ਜੀ ਕ੍ਰਾਸ ਦੇ ਵਿੱਚ ਵੀ ਵੈੜੀ ਭਾਈ ਕੋ ਮੌਜੂਦ ਹੈ ਬਿਲਕੁਲ ਜਨਾਬ ਕ੍ਰਾਸ ਵਿੱਚ ਬੜੇ ਸੋਹਣੇ ਜਨਾਬ ਇਸ ਮੌਸਮ ਵਿੱਚ ਚੱਲਣ ਵਾਲੀਆਂ ਬੁੱਲ ਵੀ ਮਾਸ਼ਾਅੱਲਾ ਖਲੋਤਾ ਭਾਈ ਦੇ ਕੋਲੋਂ ਵੀ ਚੈੱਕ ਕਰਾ ਦਿੰਦੇ ਆ ਇਹ ਚੈੱਕ ਕਰੋ ਦੋਸਤੋ ਜੀ ਪਿਓਰ ਐਚ ਐਫ ਦੇ ਵਿੱਚ ਬੁੱਲ ਵੀ ਭਾਈ ਕੋਲ ਮੌਜੂਦ ਹੈ ਕੋਈ ਭਾਈ ਅਗਰ ਬੁੱਲ ਲੈਣਾ ਚਾਹੁੰਦਾ ਤਾਂ ਉਹ ਵੀ ਜਨਾਬ ਹੈ ਤੇ ਬਾਈ ਸ਼ਫਾਕ ਟੋਟਲ ਗਾਵਾਂ ਕਿੰਨੀਆਂ ਬਣਦੀਆਂ ਹਨ ਹੈ ਟੋਟਲ ਗਾਵਾਂ ਕਿੰਨੀਆਂ ਨੇ ਤਕਰੀਬਨ ਮੇਰੇ ਖਿਆਲ 12-13 ਹੈ 15 ਜਾਨਵਰ ਦੋਸਤੋ ਜੀ ਮੌਜੂਦ ਹਨ ਅੱਛਾ ਹੁਣ ਸਰ ਇਹ ਦੱਸੋ ਨਾ ਭਾਈ ਹੁਣ ਕੋਈ ਭਾਈ ਜਿਹਨੂੰ ਪਤਾ ਹੋਵੇ ਮਤਲਬ ਉਹਨਾਂ ਦੀ ਪ੍ਰਾਈਸ ਹੋ ਸੀ ਗਈ 7 ਲੱਖ ਰੁਪਿਆ 7 ਲੱਖ ਠੀਕ ਹੈ ਫਾਈਨਲ ਜਿਸ ਵਿੱਚੋਂ 100 ਦਾ ਨੋਟ ਵੀ ਨਹੀਂ ਛੁੱਟਣਾ ਜਿਹੜੀ 3 ਮਹੀਨਿਆਂ ਦੀ ਹੈ ਹੰਜੇ ਬੰਦਾ 15 ਲੱਖ ਮੰਗੀ ਖਲੋਵੇ ਫਾਇਦਾ ਕੋਈ ਤੇ 8 ਲੱਖ ਦੀ ਗਾਂ ਵਿੱਚ ਜੇ ਉਹ ਇਨਸਾਨੀਅਤ ਕੋਈ ਨਹੀਂ ਫਾਇਦਾ ਕੋਈ ਨਹੀਂ ਜੀ ਆ ਅੱਲਾ ਦੁਕਮੇ ਨਾਲ ਜਿਹੜੀ ਪ੍ਰਾਈਸ ਦੇਣੀ ਫਾਈਨਲ ਦੇਣੀ ਹੈ ਠੀਕ ਹੈ ਅਗਰ ਕੋਈ ਸਾਰੀਆਂ ਚੁੱਕ ਸੀ ਹਾਂ ਉਹਨੂੰ ਲਬਸਨ ਗਈਆਂ ਇਹ ਤੁਹਾਡੀ ਚੈਨਲ ਤੇ ਪਹਿਲੀ ਵੀਡੀਓ ਲੇਕਿਨ ਅਸੀਂ ਅੱਗੇ ਵੀ ਰੇਟ ਜਿਹੜੇ ਨਹੀਂ ਮਤਲਬ ਜਿਹੜੀ 3 ਮਹੀਨੇ ਲਈ ਉਹ ਕਿੰਨਾ ਦੁੱਧ ਕਰਦੀ ਪਈ ਇਸ ਟਾਈਮ 5 ਲੀਟਰ 5 ਲੀਟਰ ਘੱਟ ਜੀ ਇਨਸ਼ਾਅੱਲਾ ਠੀਕ ਹੋ ਗਿਆ ਲੋਕੀ 10 ਦਿਨ 60 ਲੀਟਰ ਦੇਣੀਆਂ 30 ਲੀਟਰ ਫਾਇਦਾ ਕੋਈ ਨਹੀਂ ਲੇਕਿਨ ਜਿਹੜੀ ਗੱਲ ਹੋਣੀ 5 ਲੀਟਰ ਇੱਕ ਮਿੰਟ 5 ਲੀਟਰ ਮੌਕੇ ਦੀ ਚਵਾਈ 3 ਮਹੀਨੇ ਦੀ ਡਾਕਟਰ ਤੋਂ ਪਾਸ ਕਰਾ ਲਵੇ ਪਾਸ ਠੀਕ ਹੋ ਗਿਆ ਉਸ ਦਾ ਰੇਟ ਕਿੰਨਾ ਲੱਗਣਾ ਉਸ ਦਾ ਰੇਟ ਲੱਗਣਾ 6,50,000 6,50,000 ਔਰ ਇੱਕ ਹੋਰ ਗੱਲ ਲੇਕਿਨ ਗਾਂ ਗਲਤ ਹੋਈ ਹਾਂ ਗਾਂ ਵਾਪਸ ਵੈਰੀ ਗੁੱਡ ਨਾ ਵਾਪਸ ਕਰਾਂ ਤੇ ਬੇਸ਼ੱਕ ਚੈਨਲ ਤੇ ਵੀਡੀਓ ਅੱਗੋਂ ਲਾਉਣੀ ਨਹੀਂ ਇਹ ਮੇਰੀ ਗਾਰੰਟੀ ਜੀ ਅਮਾਨ ਗੱਲ ਬੜੀ ਸੋਹਣੀ ਕੀਤੀ ਤੇ ਅਮਾਨ ਸਾਹਿਬ ਹੁਣ ਜਿਹੜੀ ਨਹੀਂ ਹੈ ਜੀ ਇਹ ਬਿਲਕੁਲ ਫਰੈਸ਼ ਕਮਿੰਗ ਹੈ ਜੀ ਬਿਲਕੁਲ ਇਸ ਕੋਲੋਂ 29 ਲੀਟਰ ਜਿਹੜਾ ਨਹੀਂ 29 ਲੀਟਰ 29 ਲੀਟਰ ਆਪਣਾ ਆ ਕੇ ਚੋਲ ਹੈ 29 ਲੀਟਰ ਮੌਕੇ ਦੀ ਚਵਾਈ ਇਸ ਦਾ ਮੈਂ 45 ਵੀ ਸਕਦਾ ਠੀਕ ਜਿਹੜਾ ਡਰ ਵੇਖੋ ਨਾ ਆ ਬਾਤ ਮਾਸ਼ਾ ਤਿੰਨ ਟਾਈਮ ਚਵਾਈ ਵਾਲੀ ਦਸਤੀ ਪਈ ਹੈ ਮੌਕੇ ਤੇ ਪਾਈਆਂ ਚੋਣਾ ਉਹ ਟੈਨਸ਼ਨ ਕੋਈ ਨਹੀਂ ਇਹ 40 ਲੀਟਰ ਗਾਂ ਨਾ ਕਰੇ ਹਾਂ ਮੇਰੀ ਇਹ ਤਾਂ ਵੇਖੋ 40 ਲੀਟਰ ਗਾਂ ਨਾ ਕਰੇ ਠੀਕ ਹੈ ਸ਼ਾਇਦ ਕਿਲੋ 2 ਕਿਲੋ ਉੱਤੇ ਥੱਲੇ ਹੋ ਵੰਦਾ ਇਹ ਅੱਲਾ ਦੇ ਕੰਮ ਹੈ ਅੱਲਾ ਦੇ ਕੰਮ ਹੈ 40 ਲੀਟਰ ਗਾਂ ਨਾ ਕਰੇ ਤਕਰੀਬਨ 35 ਲੀਟਰ ਦੀ ਮੇਰੀ ਗਾਰੰਟੀ ਠੀਕ ਹੈ ਨਾ ਕਰੇ ਗਾਂ ਵਾਪਸ ਪੇਮੈਂਟ ਵੀ ਵਾਪਸ ਦੇਸ ਤੇ ਮੌਕੇ ਤੇ ਆਵਣ 4 ਮਿੰਟ ਵੀ ਬਿਹਤਰ ਹੈ ਹਾਂ ਤੇ ਗਾਂ ਦੀ ਪ੍ਰਾਈਸ ਜਿਹੜੀ ਲੱਗਣੀ ਨਹੀਂ ਉਹ ਲੱਗਣੀ 6,75,000 ਵੇਖੋ ਨਾ ਗਾਰੰਟੀ ਦੇਂਦੇ ਪਏ ਆ ਬਿਲਕੁਲ ਸਟਾਮ ਕਰਕੇ ਦਸਾਂ ਵੈਰੀ ਗੁੱਡ ਤੇ ਤਾਂ ਗਾਰੰਟੀ ਹੈ 6,75 ਦੀ ਫਾਈਨਲ ਦੇ ਛੱਡਣੀ ਠੀਕ ਹੋ ਗਿਆ ਜੀ ਕਿੰਨੀ ਚੁਆਈ ਨਾਲੇ 35 ਲੀਟਰ ਦੀ ਚੁਆਈ 35 ਲੀਟਰ ਦੀ ਦੋਸਤੋ ਜੀ ਚੁਆਈ
6,15,000 ਫਾਈਨਲ 6,15,15 ਦੇ ਠੀਕ ਹੋ ਗਿਆ ਅਗਰ ਕੋਈ ਇੱਕ ਲੈਸੀ ਉਹ ਲਬਸੀ 7 ਲੱਖ 7 ਲੱਖ ਰੁਪਏ ਦਾ ਬੜੀ ਸੁਣ ਦੋਸਤੋ ਜੀ ਵੱਡੇ ਵੇਟ ਦੀਆਂ ਗਾਵਾਂ ਫੁੱਲ ਸਾਈਜ਼ ਜਿਹੜਾ ਹੁੰਦਾ ਹੈ ਨਾ ਮੌਕੇ ਤੇ ਇਸ ਵਾਸਤੇ ਬਾਈ ਸ਼ਵਾਕ ਆ ਗਿਆ ਕਿ ਮੌਕੇ ਤੇ ਆਓ ਤੁਸੀਂ ਆਣ ਕੇ ਜਾਨਵਰ ਵੇਖੋ ਆਪਣੀ ਚੁਆਈ ਕਰੋ ਤਸੱਲੀ ਕਰੋ ਤੇ ਸਨ ਖੁਸ਼ੀ ਹੁੰਦੀ ਬਾਈ ਕੋਈ ਇੱਥੇ ਆ ਕੇ ਮਾਸ਼ਾਅੱਲਾ ਜੀ ਇਹ ਡੱਚ ਬ੍ਰਿਜ ਬਹੁਤ ਵੱਡੇ ਵੇਟ ਦੀ ਗਾੜੀ ਮਾਸ਼ਾਅੱਲਾ ਇਹ ਭਾਈ ਵੀ ਹਾਂ ਦੁੰਦੀ ਹੈ ਹਾਂ ਇਹ ਵੀ ਦੁੰਦੀ ਅੱਗੇ ਆਸਟ੍ਰੇਲੀਅਨ ਖੱਲੀ ਇੰਪੋਰਟ ਮਾਸ਼ਾਅੱਲਾ ਜੀ ਮਾਸ਼ਾਅੱਲਾ ਇਹ ਵੀ ਦੋਸਤੋ ਦੁੰਦੀ ਇਹ ਦੁੰਦੀ ਆ ਰੱਤੀ ਵੀ ਹਾਂ ਰੱਤੀ ਵੀ ਦੁੰਦੀ ਹੈ ਮਾਸ਼ਾਅੱਲਾ ਕੀ ਬਾਤ ਦੋਸਤੋ ਜੇ ਬਰੀਡਾ ਹੈ ਨੇ ਇੱਕ ਵੀ ਲੈ ਕੇ ਵੰਜੋ ਨਾ ਤੇ ਫਾਰਮ ਤੇ ਖਲੋਤੀ ਹੋਈ ਤੇ ਕੋਈ ਬਾਈ ਆਖਸੀ ਜ਼ਰੂਰ ਮਾਸ਼ਾਅੱਲਾ ਜੀ ਇਹ ਵੈੜ ਕਿੱਥੋਂ ਆਈ ਔਰ ਰਮਜ਼ਾਨ ਸਾਹਿਬ ਮੁਕਤਸਰ ਜੀ ਗੱਲ ਹੀ ਮੁਕਾ ਛੱਡੀ ਗਲਤ ਗੱਲ ਕਰਨੀ ਅੱਗੋ ਵੀਡੀਓ ਨਹੀਂ ਲਾਉਣੀ ਸਾਡੀ ਅਸੀਂ ਕੰਮ ਕਰਨਾ ਹੱਕ ਲਾਲ ਦੀ ਵੇਖੋ ਨਾ ਅੱਲਾ ਨੂੰ ਜਾਨ ਵੀ ਦੇਣੀ ਹੈ ਇਹ ਨਹੀਂ ਬਾਜ 2-2 ਲੱਖ ਰੁਪਇਆ ਕਮਾ ਲੈਣਾ ਜੀ ਅਸੀਂ ਬੜੇ ਅਮੀਰ ਹੋ ਗਏ ਲੇਕਿਨ ਨਹੀਂ ਗਲਤ ਕੰਮ ਨਹੀਂ ਜਿਹੜੀ ਗੱਲ ਹੋਣੀ ਉਹ ਦੱਸਣੀ ਵੈਰੀ ਗੁੱਡ ਦੋਸਤੋ ਜੀ ਤਕਰੀਬਨ 12-14 ਗਾਵਾਂ ਚੈੱਕ ਕਰਾਈਆਂ ਤਰੇ ਦੁਬਾਰਾ ਦੱਸਦਾ ਪਿਆ 3 ਮਹੀਨੇ ਕੋ ਲੈ ਕੇ 7 ਮਹੀਨੇ ਤੱਕ ਕਨਫਰਮ ਖਾਗੜ ਬਖੜੀ ਟੋਕਣਾ ਤਾਜ਼ਾ हर किस्म की गां मौजूद है ते आज दी वीडियो पसंद आई चैनल सब्सक्राइब लाइक करना वीडियो शेयर करनी अवान कैटल एंड डेयरी फार्म दी वीडियो लगी कैसी जरूर कमेंट सुना ते